पर कहिंदे आ दूर किसे चों पड़ी चों एक दीपक ने सिर चुकया। उसने कहा कि मैं हनेरे नूं चैलेंज करदा हां, होर कुछ नहीं तो अपने आले दुआले तो मैं इस नूं नहीं लागे लगन देंगा, अपने आले दुआले तो चानण कायम करांगा। तो उस दीपक नूं देख के कहिंदे हर झुग्गी झोंपड़ी च एक दीपक उठिया। जी सत श्री अकाल भी सारियां नूं, दिस इज़ योर शेरपुत ते हाजिर हाँ मैं आज अपने नए वीडियो नाल। आज मेरा वीडियो जड़ा है ना बड़ा इंटरेस्टिंग है। आज मेरा वीडियो एक ऐसी शख्सियत बारे है जिन्होंने सिखां वास्ते सिखां दी जड़ी इलीगल जड़ा दे मर्डर हुए सी, जिन्हां दियां कह सकदे हो कि अत्तवादियां दे नां ते जिन्हां नूं ਖਤਮ ਕੀਤਾ ਗਿਆ ਸੀ, ਜਿਨ੍ਹਾਂ ਨੂੰ ਮਾਰਤਾ ਸੀ ਪੁਲਿਸ ਨੇ, ਪੰਜਾਬ ਪੁਲਿਸ ਨੇ, ਉਹਨਾਂ ਦੀ ਰਿਪੋਰਟ ਤਿਆਰ ਕਰਨ ਵਾਲੇ ਸਰਦਾਰ ਜਸਵੰਤ ਸਿੰਘ ਕਾਲੜਾ ਤੇ ਹੈ। ਸਰਦਾਰ ਜਸਵੰਤ ਸਿੰਘ ਖਾਲੜਾ ਇੱਕ ਪਿੰਡ ਆ ਤਰਨ ਤਾਰਨ ਡਿਸਟ੍ਰਿਕਟ ਸਟੇਟ ਪੰਜਾਬ, ਉੱਥੇ ਇਹਨਾਂ ਦਾ ਜਨਮ ਹੋਇਆ ਸੀ। और जसवंत सिंह खालड़ा 1984 के बाद ह्यूमन राइट्स एक्टिविस्ट बन गए सी, क्योंकि ब्लू स्टार रेवोल्यूशन होया सी। जदों ब्लू स्टार रेवोल्यूशन होया सी ते उहदे बाद दो ऑपरेशन चलाए सी इंडियन पुलिस ने, इंडियन विजिलेंस ने। पहले का नाम होंदा है कि ब्लैक थंडर 1 एंड 2 85 ते 86, और एक चलिया सी 84 तो लैके 92 तक ऑपरेशन वुड रोज। ये इंडियन विजिलेंस या इंडियन पुलिस की आगू जड़े सी वो सी KPS गिल, एक टंडन भी सी। ते KPS गिल ने की कांड कीते, की कीता, उहदा सारा कच्चा चिट्ठा सरदार स्वर्गवासी श्री जसवंत सिंह खालड़ा कोल हैगा सी। ऐसा किया जांदा है कि ऑपरेशन वुडरोज दे नां ते इंडियन पुलिस ने घट्टो घट 25,000 तो ज़्यादा पंजाब दी यूथ खत्म करती। 25,000 यूथ मार दित्ती सी इंडियन पुलिस ने, जिदे आगू सन KPS गिल, कंवरपाल सिंह गिल, जिन्हों बुचर गिल भी किया जाता है। और सन 95 च बेअंत सिंह होर की सरकार सी, तो उस टाइम तक बेअंत सिंह का फिर वो असैसीनेशन वो वक्खरा टॉपिक है, लेकिन बेअंत सिंह होर के टाइम च सिखां दे मुंडियां नूं फड़ फड़ लिया ते तसीहे दिते जांदे सी। उहदे बाद फिर उन्हां नूं गोली नाल या किसी होर तरह नाल कुटमार करके मार दिता जांदा सी। ते जसवंत सिंह खालड़ा होरां ने अपनी रिपोर्ट तैयार की ह्यूमन राइट्स कमीशन की, तो उहदे विच उन्हां ने पाया कि 25,000 इनोसेंट सिख बंदे वो मारे गए, ते 2,000 पुलिस वाले भी मारे गए। ये बड़ा इंपॉर्टेंट है, बड़ा इंटरेस्टिंग टॉपिक है कि 2,000 तो वध पुलिस वाले भी मारे गए। और वो पुलिस वाले कौन सी? वो पुलिस वाले जो कि KPS गिल दी, KPS गिल का विरोध करते सी, KPS गिल का विरोध करते सी कि भाई तुसी साडा विरोध करते हो, तो उन्हां नूं फट फट ठोकता इंडियन पुलिस ने। तो ये सारा जिहड़ा किस्सा सी, ये सारी रिपोर्ट सुप्रीम कोर्ट मूहरे पेश की गई, CBI दे कोल ये रिपोर्ट गई, सेंट्रल ब्यूरो ऑफ इन्वेस्टिगेशन, ते उन्होंने पाया कि जसवंत सिंह खालड़ा होरां दी रिपोर्ट बिल्कुल ओके है। इस चीज़ का पता लगता है इंडियन पुलिस नूं कि जसवंत सिंह खालड़ा, उन्हूं सारा कुछ उन्हूं राज पता लग गया है,
ਉਹਨੂੰ ਕਹਿ ਸਕਦੇ ਹੋ ਕਿ ਕਿਸੇ ਨੇ ਸ਼ਾਇਦ ਲੀਕ ਕੀਤਾ ਜਾਂ ਕਿਸੇ ਤਰ੍ਹਾਂ, ਕਿਉਂਕਿ ਇੰਡੀਅਨ ਪੁਲਿਸ ਦਾ ਕੰਮ ਕੀ ਸੀ, ਇੰਡੀਅਨ ਪੁਲਿਸ ਦਾ ਕੰਮ ਸੀ ਕਿਉਂਕਿ ਉਹਨਾਂ ਨੂੰ 84 ਦੇ ਬਾਅਦ ਇੱਕ ਮੌਕਾ ਮਿਲ ਗਿਆ ਸੀ ਕਿ ਪ੍ਰਮੋਸ਼ਨ, ਪੈਸੇ, ਵੈਸੇ ਤੁਹਾਨੂੰ ਪਤਾ ਹੈ ਕਿ ਹਿੰਦੁਸਤਾਨੀ ਪੁਲਿਸ ਕਿਸੇ ਕੰਮ ਦੀ ਨਹੀਂ, ਇਹਨਾਂ ਨੂੰ ਚਾਹੀਦੇ ਆ ਪੈਸੇ, ਠੱਗੀ, ਸਿਰਫ ਵਰਦੀ ਪਾ ਕੇ ਗਲਤ ਕੰਮ ਕਰਦੇ ਆ। ਕੋਈ ਸਿੰਘਮ ਮੂਵੀ ਆਉਣ ਨਾਲ ਜਾਂ ਕੋਈ ਤੁਹਾਡੀ ਕਿਹੜੀ ਸੂਰਿਆਵੰਸ਼ਮ ਮੂਵੀ ਜਾਂ ਜੋ ਵੀ ਅੱਜ ਕੱਲ੍ਹ ਆ ਰਹੀਆਂ ਨੇ, ਉਹਨਾਂ ਦੇ ਆਉਣ ਨਾਲ ਕੋਈ ਬੰਦਾ ਕੋਈ ਸਿੰਘਮ ਨਹੀਂ ਬਣ ਜਾਂਦਾ ਜਾਂ ਕੋਈ ਬਾਜੀਰਾਓ ਨਹੀਂ ਬਣ ਜਾਂਦਾ ਜਾਂ ਉਹ ਰਣਵੀਰ ਸਿੰਘ ਦੀ, ਇਹ ਸਭ ਮੂਵੀਆਂ 'ਚ ਵਧੀਆ ਲੱਗਦਾ ਹੈ। ਰਿਐਲਿਟੀ 'ਚ ਸਿੱਖ ਸੋਰੀ ਰਿਐਲਿਟੀ 'ਚ ਪੁਲਿਸ ਜਿਹੜੀ ਆ ਉਹ ਪੁਲਿਸ ਮਾਸੂਮ ਲੋਕਾਂ ਨੂੰ ਫੜ ਫੜ ਉਹਨਾਂ ਦੇ ਚਲਾਨ ਕਰਦੀ ਹੈ ਬਿਨਾਂ ਮਤਲਬ ਦੇ, ਲੋਕਾਂ ਨੂੰ ਮਾਰਦੀ ਹੈ, ਇਹ ਸਾਰਿਆਂ ਨੂੰ ਪਤਾ। ਭਾਵੇਂ ਉਹ ਪਾਲਗੜ੍ਹ ਦੀ ਸੰਤਾਂ ਦੀ ਘਟਨਾ ਜਿਹੜੀ ਮਹਾਰਾਸ਼ਟਰ 'ਚ ਬੰਬੇ 'ਚ ਹੋਈ ਪਾਲਗੜ੍ਹ ਵਾਲੀ, ਉਹਦੇ ਵਿੱਚ ਉਹਦਾ ਵੀਡੀਓ ਵੀ ਪੁਲਿਸ ਵੇਖਦੀ ਰਹੀ, ਹੋਇਆ ਕੁਝ ਵੀ ਨਹੀਂ। ਚਲੋ ਖੈਰ ਅੱਗੇ ਚੱਲਦੇ ਹਾਂ। ਹੁਣ ਇਹਨਾਂ ਦੀ ਮੌਤ ਕਿਵੇਂ ਹੋਈ ਖਾਲੜਾ ਸਾਹਿਬ ਦੀ, 6 ਸਤੰਬਰ 1995 'ਚ ਇਹ ਆਪਣੀ ਕਾਰ ਸਾਫ ਕਰ ਰਹੇ ਸੀ। 6 ਸਤੰਬਰ 1995 ਡੇਟ ਯਾਦ ਰੱਖ ਲਿਓ। ਅਤੇ ਮਾਮੇ ਇਹਨਾਂ ਕੋਲ ਆਏ ਅਤੇ ਮਾਮਿਆਂ ਫੜ ਲਿਆ ਇਹਨਾਂ, ਉਹ ਮਾਮਿਆਂ ਫੜ ਕੇ ਇਹਨਾਂ ਕਿਹਾ ਕਿ ਬਾਈ ਤੂੰ ਸਾਡੇ ਨਾਲ ਚੱਲ। ਮਾਮਿਆਂ ਇਹਨਾਂ ਕਸਟਡੀ ਲੈ ਕੇ ਗਏ ਅਤੇ ਕਹਿੰਦੇ ਕਿ ਬਾਈ ਸਾਨੂੰ ਪਤਾ ਲੱਗਿਆ ਕਿ ਤੂੰ ਬੜਾ ਸਾਡੇ ਬਾਰੇ ਚਵਰਾ ਮਾਰ ਰਿਹਾ, ਸਾਡੇ ਬਾਰੇ ਤੈਨੂੰ ਬਹੁਤ ਕੁਝ ਪਤਾ ਆ ਅਤੇ ਤੈਨੂੰ ਅਸੀਂ ਇੱਦਾਂ ਇੱਦਾਂ ਸਾਰਾ ਕੁਝ ਦੇ ਦਾਂਗੇ, ਤੂੰ ਇਹ ਸਭ ਰਿਪੋਰਟ ਬੰਦ ਕਰ ਦੇ। ਜਸਵੰਤ ਸਿੰਘ ਖਾਲੜਾ ਹੋਰਾਂ ਨੇ ਉਹਨਾਂ ਨੇ ਕਿਹਾ ਕਿ ਮੈਂ ਇਹ ਰਿਪੋਰਟ ਬੰਦ ਨਹੀਂ ਕਰਨੀ, ਇਹ ਹੁਣ ਸੁਪਰੀਮ ਕੋਰਟ ਦੇ ਕੋਲ ਹੀ ਜਾਊਗੀ ਅਤੇ ਥੋਸੀ ਸਾਰੇ ਪਖੰਡੀਆਂ ਨੂੰ, ਕੁੱਤਿਆਂ ਨੂੰ, ਬੁੱਚਰਾਂ ਨੂੰ ਸਜ਼ਾ ਹੋਏਗੀ। ਅਤੇ ਇਹਨਾਂ ਨੇ 6 ਸਤੰਬਰ 1995 'ਚ ਖਤਮ ਕਰਤਾ ਕਿਹਨੂੰ, ਜਸਵੰਤ ਸਿੰਘ ਹੋਰਾਂ ਨੂੰ, ਕਿਉਂਕਿ ਕਾਂਗਰਸ ਨੇ ਪੂਰੀ ਛੁੱਟੀ, ਪੂਰਾ ਕੰਟਰੋਲ ਪੁਲਿਸ ਦੇ ਹੱਥੀ ਦੇ ਦਿੱਤਾ ਸੀ ਕਿ ਬਈ ਜਿੱਥੇ ਤੁਹਾਨੂੰ ਇੱਦਾਂ ਮਾੜਾ ਮੋਟਾ ਵੀ ਸ਼ੱਕ ਹੋਏ, ਬੰਦਾ ਇੱਕ ਪਰਸਨ, ਮੈਂ ਕਹਿੰਦਾ ਭਾਵੇਂ ਬੰਦਾ ਅੱਤਵਾਦ ਕਰਦਾ ਵੀ ਨਾ ਹੋਏ ਤਾਂ ਵੀ ਉਹਨੂੰ ਫੜ ਲਓ ਅਤੇ ਠੋਕ ਦਿਓ। ਅਤੇ ਇਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਗੁਨਾਹਗਾਰ ਸੀ ਉਹ ਸੀ KPS ਗਿੱਲ, ਬੁੱਚਰ KPS ਗਿੱਲ, ਉਹਦੇ ਨਾਲ ਇੱਕ ਟੰਡਨ ਹੋਰ ਸੀ, ਉਹਨਾਂ ਨੇ 25,000 ਬੰਦਾ ਮਾਰਿਆ। ਹੁਣ 96 ਆਉਂਦੇ ਆਉਂਦੇ CBI ਨੂੰ ਇਹ ਗੱਲ ਪਤਾ ਲੱਗ ਗਈ ਅਤੇ CBI ਨੇ ਕਿਹਾ ਕਿ ਇਹਦੇ ਵਿੱਚ ਘੱਟੋ ਘੱਟ 11 ਪੁਲਿਸ ਵਾਲੇ, ਘੱਟੋ ਘੱਟ 11 ਪੰਜਾਬ ਪੁਲਿਸ ਵਾਲੇ ਬੰਦੇ ਜਿਹੜੇ ਹੈਗੇ ਨੇ ਉਹ ਇਨਵੋਲਵ ਨੇ। 2005 'ਚ ਪਤਾ ਲੱਗਦਾ ਕਿ 6 ਬੰਦੇ, ਇਹ ਕੇਸ ਚੱਲਦਾ ਰਿਹਾ 96 ਤੋਂ ਲੈ ਕੇ। ਇੱਕ ਬੰਦਾ ਸੀ ਅਜੀਤ ਸਿੰਘ ਸੰਧੂ, ਉਹ ਅਜੀਤ ਸਿੰਘ ਸੰਧੂ ਬੜਾ ਕੁੱਤਾ ਆਦਮੀ ਸੀ। ਅਜੀਤ ਸਿੰਘ ਸੰਧੂ ਨੂੰ ਜਦੋਂ ਪਤਾ ਲੱਗਿਆ ਕਿ ਇਹਨੇ ਕਿੰਨੇ ਬੰਦੇ ਯੂਥ ਕਿਲ ਕਰਤੀ, ਉਹਨੂੰ 97 'ਚ ਉਹਨੂੰ ਠੋਕਤਾ ਸੀ ਖੜਕੂਆਂ ਨੇ, ਇੱਦਾਂ ਕਿਹਾ ਜਾਂਦਾ। ਫਿਰ 2005 ਆਉਂਦੇ ਆਉਂਦੇ ਪਤਾ ਲੱਗ ਗਿਆ ਜੀ ਵੀ 6 ਜਿਹੜੇ ਹੈਗੇ ਨੇ ਉਹ ਪ੍ਰੋਪਰ ਇਨਵੋਲਵ ਨੇ ਪੁਲਿਸ ਵਾਲੇ। ਔਰ ਇਹ ਮੈਂ ਨਹੀਂ ਦੱਸ ਰਿਹਾ, ਇਹ CBI ਸੈਂਟਰਲ ਬਿਊਰੋ ਆਫ ਇਨਵੈਸਟੀਗੇਸ਼ਨ ਦੀ ਰਿਪੋਰਟ ਹੈ, ਜਿਨ੍ਹਾਂ ਨੇ ਫੇਕ ਕਿਲਿੰਗਸ ਕੀਤੀਆਂ ਨੇ, ਫੇਕ ਇਨੋਸੈਂਟ ਕਿਲਿੰਗਸ ਪੰਜਾਬ 'ਚ। 2007 'ਚ ਪਤਾ ਲੱਗਦਾ ਅਕਤੂਬਰ 'ਚ ਕਿ ਬਈ 4 ਬੰਦੇ ਨੇ, ਠੀਕ ਹੈ, ਔਰ 4 ਬੰਦੇ, ਸਤਨਾਮ ਸਿੰਘ ਇੱਕ ਬੰਦੇ ਦਾ ਨਾਂ ਸੀ, ਪ੍ਰਿਤਪਾਲ ਸਿੰਘ ਇੱਕ ਬੰਦੇ ਦਾ ਨਾਂ ਸੀ, ਸੁਰਿੰਦਰ ਸਿੰਘ ਇੱਕ ਬੰਦੇ ਦਾ ਨਾਂ ਸੀ, ਜਸਵੀਰ ਸਿੰਘ, ਸਤਨਾਮ ਸਿੰਘ, ਠੀਕ ਹੈ, ਜਸਵੀਰ ਸਿੰਘ, ਪ੍ਰਿਤਪਾਲ ਸਿੰਘ ਔਰ ਸੁਰਿੰਦਰ ਸਿੰਘ, ਇਹ ਬੰਦੇ ਇਹਨਾਂ ਨੂੰ ਪਾਇਆ ਜਾਂਦਾ ਕਿ ਇਹ ਬੰਦੇ ਫੇਕ ਇਨੋਸੈਂਟ ਕਿਲਿੰਗ ਦੇ ਅਪਰਾਧੀ ਅਕਿਊਜ਼ ਹਨ 2007 'ਚ, ਔਰ ਇਹਨਾਂ ਨੂੰ 7 ਸਾਲ ਦੀ ਉਮਰ ਕੈਦ ਹੁੰਦੀ ਹੈ। 2011 'ਚ ਐਸਾ ਕਿਹਾ ਜਾਂਦਾ ਹੈ ਕਿ ਬਈ 2011 'ਚ ਇਹਨਾਂ ਦੀ ਉਮਰ ਕੈਦ ਦੀ ਜਿਹੜੀ ਆ ਉਹਨੂੰ ਰਿਪੋਰਟ ਨੂੰ ਐਪਲੀਕੇਸ਼ਨ ਐਪਲੀ ਨੂੰ ਖਤਮ ਕਰ ਦਿੱਤਾ ਜਾਂਦਾ ਅਤੇ ਇਹਨਾਂ ਦੀ ਉਮਰ ਕੈਦ ਨੂੰ ਹੋਰ ਵਧਾ ਦਿੱਤਾ ਜਾਂਦਾ। ਅਤੇ ਇਹ ਲੋਕ ਸ਼ਾਇਦ ਹਾਲੇ ਤੱਕ ਉਮਰ ਕੈਦ ਹੀ ਝੇਲ ਰਹੇ ਕਿਉਂਕਿ ਇਹਨਾਂ ਨੇ ਮਾਸੂਮ ਬੰਦਿਆਂ ਨੂੰ, ਮਾਸੂਮ ਜਿਨ੍ਹਾਂ ਦੀ ਉਮਰ ਘੱਟੋ ਘੱਟ 15 ਤੋਂ 35 ਸਾਲ ਸੀ,
ਮੁੰਡਿਆਂ ਨੂੰ ਈਵਨ ਬੀਬੀਆਂ ਨਹੀਂ ਛੱਡੀਆਂ ਇਹਨਾਂ ਨੇ, ਮਾਈਆਂ ਨਹੀਂ ਛੱਡੀਆਂ ਇਹਨਾਂ ਨੇ, ਸਾਰਿਆਂ ਨੂੰ ਠੋਕਤਾ ਸੀ। ਕਿਉਂ? ਇਹਨਾਂ ਨੂੰ ਪ੍ਰਮੋਸ਼ਨ ਚਾਹੀਦੇ ਸੀ, ਕਿਉਂਕਿ ਇਹਨਾਂ ਨੂੰ ਇੱਕ ਮੌਕਾ ਮਿਲ ਗਿਆ ਸੀ ਕਿ ਹੁਣ ਪੰਜਾਬ 'ਚ ਇਹਨਾਂ ਦੇ ਹੁਣ, ਕਿਉਂਕਿ ਵੈਸੇ ਹੀ ਦੇਖੋ ਖਾਲਿਸਤਾਨ ਦਾ ਸੀਨ ਜਿਹੜਾ ਸੀ ਉਹ ਤਗੜਾ ਸੀ, ਅਤੇ ਬੱਬਰ ਖਾਲਸਾ ਇੰਟਰਨੈਸ਼ਨਲ ਜਿਹੜਾ ਮਿਲੀਟੈਂਟ ਹੈ ਗਰੁੱਪ ਹੈ, ਉਹਦੇ ਕਰਕੇ ਸਾਡੇ ਮਾਸੂਮ ਯੂਥ ਵੀ ਮਾਰੀ ਗਈ। ਕਹਿ ਸਕਦੇ ਹੋ ਕਿ ਕਰੇ ਕੋਈ ਹੋਰ ਭੁਗਤੇ ਕੋਈ ਹੋਰ। ਹੁਣ ਜਸਵੰਤ ਸਿੰਘ ਖਾਲੜਾ ਹੋਰਾਂ ਦਾ ਦੇ ਨਾਂ 'ਤੇ ਫ੍ਰੈਂਸਕੋ ਇੱਕ ਕਾਊਂਟੀ ਹੈਗੀ ਹੈ ਕੈਲੀਫੋਰਨੀਆ 'ਚ, ਆਪਦੇ US 'ਚ, ਯੂਨਾਈਟਿਡ ਸਟੇਟਸ। ਉੱਥੇ ਇਹਨਾਂ ਨੇ ਵਿਕਟੋਰੀਆ ਪਾਰਕ ਦਾ ਨਾਂ ਜਿਹੜਾ ਆ ਉਹਨੂੰ ਚੇਂਜ ਕਰਕੇ ਜਸਵੰਤ ਸਿੰਘ ਖਾਲੜਾ ਪਾਰਕ ਕਰਨ ਦੀ, ਇਹ ਲੋਕ ਕਹਿ ਸਕਦੇ ਹੋ ਕਿ ਇਹ ਉਹਨਾਂ ਦਾ ਕੰਮ ਚੱਲ ਰਿਹਾ, ਜਿਵੇਂ ਰੀਨੇਮਿੰਗ ਆਫ ਐਨੀ ਏਰੀਆ, ਜਿਵੇਂ ਅਲਾਹਾਬਾਦ ਨੂੰ ਪ੍ਰਯਾਗਰਾਜ ਕਰਤਾ ਇਹਨਾਂ ਨੇ, ਯੋਗੀ ਹੋਰਾਂ ਨੇ, ਔਰ ਵੀ ਜਿੱਥੇ ਵੀ, ਮਤਲਬ ਤੁਸੀਂ ਦੇਖ ਲਓ ਕਿ ਇੱਕ ਉਹਨਾਂ ਦਾ ਨਾਂ ਦੇਣ ਵਾਸਤੇ ਆ, ਉਹਨਾਂ ਦੀ ਇੱਕ ਮੈਮੋਰੈਂਡਮ ਆ, ਇੱਕ ਮੈਮੋਰੀਅਲ ਉਹਨਾਂ ਵਾਸਤੇ ਕਿ ਭਾਈ ਇਹ ਵਿਕਟੋਰੀਆ ਪਾਰਕ ਹੈ, ਫ੍ਰੈਂਸਕੋ ਕਾਊਂਟੀ ਹੈ ਕੈਲੀਫੋਰਨੀਆ ਯੂਨਾਈਟਿਡ ਸਟੇਟ 'ਚ, ਉਹਨਾਂ ਦੇ ਨਾਂ 'ਤੇ ਕੀਤੀ ਜਾ ਰਹੀ। ਅਤੇ ਜਸਵੰਤ ਸਿੰਘ ਖਾਲੜਾ ਹੋਰਾਂ ਦੀ ਸ਼ਖਸੀਅਤ ਇੱਦਾਂ ਦੀ ਸੀ ਕਿ ਉਹਨਾਂ ਨੇ ਜਿਹੜੇ ਵੀ ਮਾਸੂਮ ਸਿੱਖ 84 ਦੇ ਬਾਅਦ ਮਾਰੇ ਗਏ, 25,000 ਅਤੇ 2,000 ਪਲੱਸ ਪੁਲਿਸ ਵਾਲੇ ਜਿਨ੍ਹਾਂ ਨੇ ਸਿੱਖਾਂ ਦਾ ਸਾਥ ਦਿੱਤਾ, ਸੱਚੇ ਸਿੱਖਾਂ ਦਾ। ਔਰ ਐਸਾ ਕਿਹਾ ਜਾਂਦਾ ਕਿ ਸ਼ਮਸ਼ਾਨ ਘਾਟਾਂ 'ਤੇ CBI ਦੱਸਦੀ ਹੈ ਕਿ ਕਿੰਨੇ ਹੀ ਡੈਡ ਬੋਡੀਜ਼ ਆਉਂਦੀਆਂ ਸਨ, ਅਤੇ ਕਈਆਂ ਦਾ ਉਹਨਾਂ 'ਤੇ ਰਿਕਾਰਡ ਵੀ ਨਹੀਂ ਮਿਲਦਾ, ਉਹ ਸ਼ਾਇਦ ਉੱਥੇ ਸ਼ਮਸ਼ਾਨ ਘਾਟ ਵੀ ਕਪਲੇਬਾਜ਼ੀ ਕਰਦੇ ਸੀ, ਬਈ ਸਰਕਾਰ ਨੂੰ ਪਤਾ ਨਾ ਲੱਗੇ। ਲੇਕਿਨ ਸੈਂਟਰਲ ਬਿਊਰੋ ਆਫ ਇਨਵੈਸਟੀਗੇਸ਼ਨ ਐਜ਼ ਅ ਨਿਊਟਰਲ ਪਾਰਟੀ, ਉਹਨਾਂ ਨੂੰ ਸਭ ਪਤਾ ਲੱਗ ਗਿਆ ਕਿ ਇੰਡੀਅਨ ਵਿਜੀਲੈਂਸ KPS ਗਿੱਲ ਦੇ ਅੰਡਰ ਕੀ ਕਰ ਰਿਹਾ। ਔਰ ਜਸਵੰਤ ਸਿੰਘ ਖਾਲੜਾ ਹੋਰਾਂ ਵਰਗੇ ਬੰਦਿਆਂ ਨੂੰ ਮੈਂ ਸਲੂਟ ਕਰਨਾ ਕਿ ਜਿਨ੍ਹਾਂ ਨੇ 84 ਦੇ ਬਾਅਦ ਬਹੁਤ ਕੁਝ ਉਹਨਾਂ ਨੇ ਵੀ ਝੇਲਿਆ, ਔਰ ਡੈਥ ਵੀ ਹੋ ਗਈ ਉਹਨਾਂ ਦੀ। ਫਿਰ HS ਫੁਲਕਾ ਜੀ ਹੈਗੇ ਨੇ, ਫਿਰ ਉਹ ਕੇਸ ਲੜਦੇ ਰਹੇ ਹਲੇ ਵੀ। ਦੇਖੋ ਸੱਜਣ ਕੁਮਾਰ ਅਤੇ ਜਗਦੀਸ਼ ਟਾਈਟਲਰ ਅਤੇ ਕਮਲਨਾਥ ਹੋਰਾਂ ਨੂੰ ਬਾਕੀ ਹੈ, ਸੱਜਣ ਕੁਮਾਰ 'ਤੇ ਹੁਣ ਸੀਨ ਚੱਲ ਰਿਹਾ ਕਿ ਬਈ ਉਹਨੂੰ ਸਜ਼ਾ ਹੋਈ, ਲੇਕਿਨ ਉਹਨੇ ਆਪਣੇ ਆਪ ਨੂੰ ਪਾਗਲ ਘੋਸ਼ਿਤ ਕਰਾਤਾ, ਉਹਨੇ ਆਪਣੇ ਆਪ ਨੂੰ ਕਹਿਤਾ ਕਿ ਮੈਂ ਬਈ ਪਾਗਲ ਹਾਂ। ਅਤੇ ਇਸ ਚੀਜ਼ ਦਾ ਮੈਨੂੰ ਇੱਦਾਂ ਲੱਗਦਾ ਕਿ ਬੜਾ ਅਫਸੋਸ ਹੈ ਕਿ ਹਲੇ ਵੀ ਕੁਛ ਐਸੇ ਟਾਊਟ ਘੁੰਮ ਰਹੇ ਆ ਜਾਂ ਜ਼ਾਲਮ ਘੁੰਮ ਰਹੇ ਆ ਜਿਨ੍ਹਾਂ ਨੂੰ ਸਜ਼ਾ ਹੋਣਾ ਬਾਕੀ। ਬਾਕੀ ਚੜ੍ਹਦੀ ਕਲਾ ਇੰਡੀਅਨ ਜੁਡੀਸ਼ਰੀ ਦੇਖੋ ਕੀ ਕਰਦੀ ਹੈਗੀ, ਬਾਕੀ ਚੜ੍ਹਦੀ ਕਲਾ। ਮੈਂ ਸਟੋਰੀ ਦੱਸੀ ਜੀ ਜਸਵੰਤ ਸਿੰਘ ਖਾਲੜਾ ਹੋਣਾ 'ਤੇ, ਜਿਨ੍ਹਾਂ ਨੇ ਸਿੱਖ ਕੌਮ ਵਾਸਤੇ ਬਹੁਤ ਕੁਛ ਕੀਤਾ, ਫ੍ਰੈਂਸਕੋ ਕਾਊਂਟੀ 'ਚ ਉਹਨਾਂ ਦੇ ਨਾਂ 'ਤੇ ਪਾਰਕ ਵੀ ਬਣ ਰਹੇ ਆ, ਵਿਕਟੋਰੀਆ ਪਾਰਕ ਨੂੰ ਰਿਪਲੇਸ ਕਰ ਰਹੇ ਨਾਮ। ਔਰ ਸਾਨੂੰ ਸੱਚ ਦਾ ਸਾਥ ਦੇਣਾ ਚਾਹੀਦਾ ਐਸੇ ਲੋਕਾਂ ਨੂੰ, ਮੇਰਾ ਠੋਕ ਕੇ ਸਲਾਮ ਹੈ ਐਸੀ ਸ਼ਹਾਦਤ ਨੂੰ। ਚੜ੍ਹਦੀ ਕਲਾ 'ਚ ਰਹੋ, ਹੱਸਦੇ ਵੱਧ ਰਹੋ। ਜੈ ਹਿੰਦ, ਜੈ ਭਾਰਤ।